दर्शकों फरीदकोट का मेला घूमना आए हुए आप बहुत पुराना मेला लगता कदों तो लगता सारी गलबात भी करेंगे सरदार महीप सिंह जी भी जी सत श्री अकाल सत श्री अकाल भाई जी के इन्हां दे बदौलत वड्डा प्रबंध इन्हां दे एंट्री चल रहा ते नाल भाई गुरप्रीत तुसीं जानदे ही आ भाई रैंबो नाल वीरे किवें हो चढ़दी कला भाई हरभेज मैं कहना आनंद आ गया अज मेले दा दून सवाया स्वाद आ गया जिहड़ा तू टक्कर गया अज मेले बल्ले बल्ले धन्यवाद मेहरबानी गल ए आ भी कदों तों चलदा मेला है ਇਹ ਮੇਲਾ ਚੱਲਦਾ 1986 ਤੋਂ 5 ਦਿਨਾਂ ਦਾ ਬਾਬੇ ਫਰੀਦ ਦੀ ਯਾਦ 'ਚ ਸਰਕਾਰ ਵੱਲੋਂ ਅਤੇ ਸਾਡੀ ਸੰਸਥਾ ਵੱਲੋਂ ਸੰਸਥਾ ਕਿਹੜੀ ਆ ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ ਫਰੀਦਕੋਟ ਜਿੰਨਾ ਸਾਰਾ ਮਤਲਬ ਦੂਰ ਤੱਕ ਫੈਲਿਆ ਸਾਰਾ ਤੁਹਾਡੀ ਐਂਟਰੀ ਆ ਇਹ ਸਾਰਾ ਪੰਜਾਬ ਸਰਕਾਰ ਹੈ ਲੇਕਿਨ ਇਹਦੇ ਪ੍ਰਬੰਧਾਂ 'ਚ ਸਾਡਾ ਪੂਰਾ ਯੋਗਦਾਨ ਰਹਿੰਦਾ ਅਤੇ ਇਹ ਕਦੋਂ ਤੋਂ ਮਤਲਬ ਬਾਬਾ ਫਰੀਦ ਜੀ ਕਿਹੜੇ ਸੰਨ 'ਚ ਆਏ ਸੀ ਮਾੜੀ ਜੀ ਬੈਕਗ੍ਰਾਊਂਡ ਦੱਸ ਦਿਓ ਫਰੀਦਕੋਟ ਦੀ ਇਹ ਸਾਡੀ ਧਰਤੀ 'ਚ ਬਾਬੇ ਫਰੀਦ ਦੇ ਚਰਨ ਪਏ ਸੀ 1215 ਈਸਵੀ 'ਚ ਅਤੇ ਬਾਬਾ ਫਰੀਦ ਜੀ ਦਿੱਲੀ ਤੋਂ ਪਾਕਪਟਨ ਪਾਕਿਸਤਾਨ ਚੱਲੇ ਸੀ ਅਤੇ ਸਾਡੇ ਕੋਲ 40 ਦਿਨ ਰਹੇ ਅਤੇ ਚਲੀਹਾ ਕੱਟਿਆ ਅਤੇ ਅਸੀਂ ਵਡਭਾਗੇ ਹਾਂ ਜਿਹੜਾ ਬਾਬਾ ਫਰੀਦ ਜੀ ਸਾਡੇ ਕੋਲ ਆਏ ਅਤੇ ਸੁਣੋ ਮੈਂ ਦੱਸਦਿਆਂ ਵੀ 1173 'ਚ ਬਾਬਾ ਫਰੀਦ ਜੀ ਦਾ ਜਨਮ ਹੋਇਆ ਸੀਗਾ ਅਤੇ ਬਾਬਾ ਫਰੀਦ ਜੀ ਉਹ ਸ਼ਾਇਰ ਨੇ ਪੰਜਾਬੀ ਦੇ ਠੇਠ ਬੋਲੀ ਵਾਲੇ ਬਿਲਕੁਲ ਪਹਿਲੇ ਆਦ ਕਵੀ ਪੰਜਾਬੀ ਦੇ ਬਾਬਾ ਫਰੀਦ ਜੀ ਨੇ ਅਤੇ ਕਿਵੇਂ ਆ ਮੁਲਕ ਸੁੱਖ ਸ਼ਾਂਤੀ ਆ ਕੋਈ ਤੁਸੀਂ ਵੇਖੋ ਲੱਖਾਂ ਦੀ ਤਾਦਾਦ 'ਚ ਦੁਨੀਆ ਤੁਰੀ ਫਿਰਦੀ ਹੈ ਪਤਾ ਨਹੀਂ ਮੁਕਤਸਰੋਂ ਆਏ ਆ ਪਤਾ ਨਹੀਂ ਫਿਰੋਜ਼ਪੁਰ ਪਤਾ ਨਹੀਂ ਬਠਿੰਡਾ ਪਤਾ ਨਹੀਂ ਚੰਡੀਗੜ੍ਹ ਤੋਂ ਕਿੱਥੋਂ ਕਿੱਥੋਂ ਆਏ ਆ ਸਹੀ ਆ ਪਤਾ ਹੀ ਕੋਈ ਨਹੀਂ ਲੋਕਾਂ ਦਾ ਠਾਠਾ ਮਾਰਦਾ ਇਕੱਠ ਠਾਠਾ ਮਾਰਦਾ ਇਕੱਠ ਝੂਲੇ ਝਾਲੇ ਚੰਡੋਲਾ ਚੰਡਲਾ ਰਾਤ ਦੇ ਵੇਲੇ ਆ ਰੰਗ ਬੰਨੇ ਪਏ ਆ ਬਾਈ ਹੁਣ ਮੜਾ ਦੇਖਿਓ ਹੁਣ ਤੁਰ ਕੇ ਮੜਾ ਇੱਧਰ ਆਜੋ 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 ਤੇ ਫਿਰ ਕਦੋਂ ਤੋਂ ਜੁੜੇ ਤੁਸੀਂ ਸੰਸਥਾ ਨਾਲ ਫਿਰ ਇਹਦੇ ਬਾਈ ਜੀ ਮੈਂ ਆਪਦੀ ਨਿੱਕੀ ਉਮਰੇ ਆਪਦੇ ਦਾਦਾ ਜੀ ਨਾਲ ਜੁੜ ਗਿਆ ਸੀ ਤੇ ਹੁਣ ਮੈਂ ਆਪਦੇ ਦਾਦਾ ਜੀ ਮੇਰੇ 97 ਸਾਲ ਦੇ ਹੋ ਗਏ ਤੇ ਮੈਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸੰਗਤ ਦੀ ਸੇਵਾ ਕਰਦਾ ਠੀਕ ਹੈ ਸਟਾਲ ਨਹੀਂ ਬਹੁਤ ਕਿੱਥੋਂ ਕਿੱਥੋਂ ਆਈਆਂ ਸਟਾਲ ਨਾਲ ਜਿਹੜੇ ਬੰਦੇ ਮੈਂ ਦੇਖ ਇਹ ਤਾਮਿਲਨਾਡੂ ਕੇਰਲਾ ਤੋਂ ਸਾਊਥ ਤੋਂ ਇਹ ਬਹੁਤ ਥਾਵਾਂ ਤੋਂ ਆਏ ਘੱਟੋ ਘੱਟ 150 ਦੇ ਕਰੀਬ ਸਟਾਲਾਂ ਲੱਗੀਆਂ ਵੀ 150 ਦੇ ਕਰੀਬ ਜੀ ਵੱਡਾ ਮੈਂ ਕਹਿੰਦਾ ਇਕੱਠੀ ਬਾਲਾ ਯਾਰ ਹੈ ਜੀ ਵੇਖੋ ਸਵਾਦ ਵਾਲਾ ਕੰਮ ਕਿਆ ਬਾਤ ਪ੍ਰਬੰਧ ਚੰਗਾ ਅਸਲ ਦੇ ਵਿੱਚ ਨਾ ਮੈਨੇਜਮੈਂਟ ਤੇ ਹੁੰਦਾ ਲੜਾਈ ਝਗੜੇ ਵਾਲਾ ਕੰਮ ਨਹੀਂ ਤੁਸੀਂ ਵੇਖੋ ਇੱਕ ਵੀ ਮੋਟਰਸਾਈਕਲ ਨਹੀਂ ਚੋਰੀ ਹੁੰਦਾ ਸਾਡੇ ਇਸ ਮੇਲੇ ਤੇ ਐਡੇ ਵਧੀਆ ਪ੍ਰਬੰਧ ਨੇ ਚੋਰੀ ਨਹੀਂ ਹੁੰਦੀ ਮੈਂ ਕਹਿੰਦਾ ਪੁੱਛੋ ਹੀ ਨਾ ਮੈਂ ਕਹਾਂ ਧੀ ਭੈਣ ਦੀ ਇੱਜ਼ਤ ਨਾਲ ਕੋਈ ਝਾਕ ਕੇ ਵੀ ਵਿਖਾ ਦੇ ਯਾ ਪ੍ਰਬੰਧ ਪਰ ਸਰਦਾਰਾਂ ਦੇ ਹੱਥ ਪ੍ਰਬੰਧ ਹੋਵੇ ਤੇ ਕਿਵੇਂ ਹੋ ਜੇ ਇਹ ਗੱਲ ਬਿਲਕੁਲ ਬਿਲਕੁਲ ਇੱਥੇ ਜਿਹੜੀ ਧੀ ਭੈਣ ਆ ਗਈ ਉਹ ਸਾਡੀ ਇੱਜ਼ਤ ਕੋਲ ਐਸਐਸਪੀ ਡੀਸੀ ਜ਼ਿਲ੍ਹਾ ਪ੍ਰਸ਼ਾਸਨ ਮੈਂ ਕਹਿੰਦਾ ਸੌਂਦੇ ਹੀ ਨਹੀਂ 5 ਦਿਨ ਇੱਥੇ ਹੀ ਤੁਰੇ ਫਿਰਦੇ ਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਸਹੀ ਹੈ ਮੈਂ ਪਹਿਲੀ ਵਾਰੀ ਆਇਆ ਬਾਈ ਜੀ ਤੁਹਾਡੇ ਮੇਲੇ ਤੇ ਜੀ ਧੰਨਵਾਦ ਤੇ ਬਾਕੀ ਇਤਿਹਾਸ ਕੇ ਮਾਰ ਤਾਂ ਬਹੁਤ ਆਪਣੇ ਹਨ ਸਭ ਮਾਣ ਵਾਲੀ ਗੱਲ ਆ ਇੱਥੇ ਰਾਜੇ ਦਾ ਕਿਲਾ ਰਾਜੇ ਦਾ ਰਾਜਮਹਿਲ ਹੈ ਰਾਜੇ ਦੇ ਖੇਤ ਹੈ ਤੇ ਰਾਜੇ ਵੱਲੋਂ ਬਣਾਈਆਂ ਗਈਆਂ ਪੁਰਾਤਨ ਬਿਲਡਿੰਗ ਹੈ ਇਹ ਰਜਵਾੜਾ ਸ਼ਾਹੀ ਸ਼ਹਿਰ ਹੈ ਸਾਡਾ ਫਰੀਦਕੋਟ ਹਾਂ ਸਰਦਾਰਾਂ ਦਾ ਸ਼ਹਿਰ ਆ ਬਿਲਕੁਲ ਬਿਲਕੁਲ ਰਾਜਿਆਂ ਦਾ ਤੇ ਸਰਦਾਰਾਂ ਦਾ ਸਹੀ ਹਾਲ ਆਪਾਂ ਸਾਰਾ ਫਲਮਾਵਾਂਗੇ ਵੀ ਇੱਕ ਸਮਾਂ ਲੱਗਿਆ ਆਪਾਂ ਲਾਜ਼ਮੀ ਦਰਸ਼ਕੋ ਤੇ ਮੇਲੇ ਦੀ ਤੁਹਾਨੂੰ ਮੋਟੀ ਜੀ ਝਾਤੀ ਪਵਾਤੀ ਆ ਤੇ ਮੇਨ ਬੰਦੇ ਇਹ ਹੀ ਆ ਫਰੀਦਕੋਟ ਦੇ ਉਹ ਤਾਂ ਹੈ ਹੀ ਹੈ ਦੂਜੀ ਗੱਲ ਕਿੰਨੀ ਤਰੀਕ ਤੱਕ ਚੱਲਣਾ ਇਹ 23 ਸਤੰਬਰ ਨੂੰ ਸ਼ਾਮ ਤਾਈਂ ਚੱਲਣਾ ਬਾਬੇ ਫਰੀਦ ਦਾ ਮੇਲਾ ਲੇਕਿਨ ਜਿੱਥੇ ਤੁਸੀਂ ਮੌਜੂਦ ਹੋ ਇਹ ਚੱਲੂਗਾ 28 ਸਤੰਬਰ ਨੂੰ ਸ਼ਾਮ ਤੱਕ ਅੱਛਾ ਇੱਥੇ 28 ਤੱਕ ਚੱਲੂ ਜਿਹੜਾ ਜਿਹੜਾ ਖੇਡਾਂ ਵਾਲਾ ਪ੍ਰੋਗਰਾਮ ਆ ਉਹ 23 ਨੂੰ ਖਤਮ ਹੋ ਜਾਣਾ ਉਹ 23 ਨੂੰ ਖਤਮ ਹੋ ਜਾਣਾ 23 ਤਰੀਕ ਨੂੰ ਬਾਬੇ ਫਰੀਦਾ ਨਗਰ ਕੀਰਤਨ ਜਾਊਗਾ ਇੱਕ ਗੁਰਦੁਆਰਾ ਸਾਹਿਬ ਤੋਂ ਦੂਜੇ ਗੁਰਦੁਆਰਾ ਸਾਹਿਬ 28 ਤੱਕ ਤੁਸੀਂ ਇਹ ਮੇਲੇ ਦਾ ਰੰਗ ਐਂਟਰਟੇਨ ਮਨੋਰੰਜਨ ਦਾ ਰੰਗ ਮਾਣ ਸਕਦੇ 28 ਤਰੀਕ ਤੱਕ ਹਾਂ ਇਹ ਦਰਸ਼ਕੋ ਸਟਾਲਾਂ ਬਹੁਤ ਆ ਲੱਕੜੀ ਦਾ ਕੰਮ ਕੀ ਲੋ ਆਪਣਾ ਕਹਿ ਸਕਦੇ ਆ ਕਿ ਕੱਚ ਦੇ ਵਰਕ ਵਾਲੇ ਕੀ ਜਵਾਕਾਂ ਵਾਸਤੇ ਆ ਦੇ ਕਿਵੇਂ ਗੋਪੀ ਦਿਖਾਈ ਮਾਲੇ ਅੱਟਾ ਵਦੇ ਫਿਰਦੇ ਆ ਲੈ ਆਏ ਕਰਕੇ ਕਈਆਂ ਨੂੰ ਰੋਜ਼ਗਾਰ ਵੀ ਬਹੁਤ ਮਿਲੂਗਾ ਹਨਾ ਬਿਲਕੁਲ ਜੀ ਬਿਲਕੁਲ ਬਹੁਤ ਰੋਜ਼ਗਾਰ ਹਰੇਕ ਗਰੀਬ ਬੰਦੇ ਨੂੰ ਰੋਜ਼ਗਾਰ ਮਿਲਦਾ ਤੇ ਕਿਸੇ ਦਾ ਕੋਈ ਨਹੀਂ ਖੁੰਦਾ ਆਪਦੇ ਹੱਕ ਦੀ ਹਰੇਕ ਕਮਾ ਕੇ ਜਾਂਦਾ ਆ ਦੇਖੋ ਆ ਵੀ ਰੋਜ਼ਗਾਰ ਮਿਲ ਰਿਹਾ ਹੈ ਨਾ ਬਿਲਕੁਲ ਬਿਲਕੁਲ ਵੇਖੋ ਦੇਖੋ ਲੈ ਮਾਲਾ ਪਰਉਂਦੇ ਨੇ ਮਾਲਾ ਪਰਉਂਦੇ ਆ ਤੇ ਬੱਗੜੀ ਗੱਲ ਇਹ ਆ ਵੀ ਇਹ ਸੇਫਟੀ ਆ ਹਨਾ ਬਿਲਕੁਲ ਆ ਉਧਰ ਪਰੇ ਨਿਸ਼ਾਨੇ ਲੱਗੀ ਜਾਂਦੇ ਆ ਬਿਲਕੁਲ ਨਿਸ਼ਾਨੇ ਵਿਖਾਓ ਆ ਨਿਸ਼ਾਨੇ ਦਿਖਾ ਦਈਏ ਲੈ ਜਿਹੜੀ ਜਿਹੜੀ ਗੰਨ ਤੇ ਲਾਤਾ ਬਸ ਉਹਦਾ ਉਹ ਸਮਾਨ ਹੋ ਗਿਆ ਦੇਖੋ ਵੀ ਐ ਨਿਸ਼ਾਨਾ ਲਾ ਰਹੇ ਆ ਸਰਦਾਰ ਜੀ ਦੇਖੋ ਲੱਗਦਾ ਕਿ ਨਹੀਂ ਲੱਗਦਾ ਨਹੀਂ ਨਿਸ਼ਾਨਾ ਕੱਚਾ ਕਹਿੰਦੇ ਤੇ ਭਰਾ ਧੰਨਵਾਦ ਤੁਸੀਂ ਸਮਾਂ ਦਿੱਤਾ ਨਹੀਂ ਨਹੀਂ ਭਾਈ ਹਰਪੇਜ ਬਾਬਾ ਫਰੀਦ ਜੀ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਏ ਪੰਜਾਬੀਆਂ ਦੀ ਸੇਵਾ ਕਰਦੇ ਰਹੋ ਤੇ ਲੋਕਾਂ ਨੂੰ ਸਾਰੇ ਹਿੰਦੁਸਤਾਨ ਦਾ ਗੇੜਾ ਕੱਢ ਕੇ ਪ੍ਰਾਤਨ ਇਮਾਰਤਾਂ ਤੋਂ ਜਾਣੂ ਕਰਾਉਂਦੇ ਰਹੋ ਜ਼ਰੂਰ ਜੀ ਜ਼ਰੂਰ ਧੰਨਵਾਦ ਭਰਾ ਮਿਹਰਬਾਨੀ ਜਿਉਂਦੇ ਰਹੋ ਤੇ ਨਾਲ ਗੁਰਪ੍ਰੀਤ ਬਾਈ ਦਾ ਸਹਿਯੋਗ ਸੀ ਜਿਨ੍ਹਾਂ ਨੇ ਵੀਰ ਜੀ ਮਿਲਾਇਆ ਸਾਡੇ ਨਾਲ ਮੁਲਾਕਾਤ ਕਰਾਈ ਵੀਰ ਸੋਸਾਇਟੀ ਸਾਡੇ ਸ਼ਹਿਰ ਦੀ ਨਾਮਵਰ ਸੋਸਾਇਟੀ ਜਿਹਨੇ ਘੱਟੋ ਘੱਟ ਨਹੀਂ ਤਾਂ 10,000 ਰੁੱਖ ਲਾਇਆ
ਤੇ ਵੱਡਾ ਕਰਕੇ ਲੋਕਾਂ ਦੀ ਝੋਲੀ ਪਾਇਆ। ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਮੈਂ ਕੀ ਗੱਲ ਕਰਦਾ ਸੀ। ਮੈਂ ਕਿਹਾ ਜਿੰਨਾ ਇਕੱਠ ਹੋ ਗਿਆ ਆਕਸੀਜਨ ਦੀ ਕਮੀ ਆ ਜਾਣੀ ਸੀ ਤੇ ਬੰਦੇ ਫੜ ਕੇ ਡਿੱਗਣੇ ਸੀ ਜੇ ਰੁੱਖ ਨਾ ਲਾਉਂਦੇ। ਰੁੱਖ ਨਾ ਲਾਉਂਦੇ ਹੈ ਇਹਨੇ ਵਿਆਹ ਵੀ ਲੇਟ ਕਰਾਇਆ। ਇਹਨੇ ਆਖਿਆ ਵੀ ਮੇਰੇ ਜਿਹੜੇ ਪਹਿਲੀ ਮਸ਼ੂਕ ਆ ਉਹ ਮੇਰੇ ਰੁੱਖ ਆ। ਹਾਂ ਰੁੱਖ ਆ ਰੁੱਖ ਆ। ਇਹਨੇ ਵਿਆਹ ਵੀ ਲੇਟ ਕਰਾਇਆ ਸੇ ਕਰਕੇ ਰੁੱਖਾਂ ਨੂੰ ਪਿਆਰ ਕਰਦਾ। ਬਸ ਬਸ ਪੱਗ ਤੇ ਟੀ-ਸ਼ਰਟ ਨਾਲ ਮੈਚਿੰਗ ਬੜੀ ਹੋਈ ਹਰਿਆਲੀ ਆ। ਸਾਡਾ ਦਿਲ ਵੀ ਮੈਚ ਕਰਦਾ ਹੈ। ਸਾਡਾ ਦਿਲ ਵੀ ਮੈਚ ਕਰਦਾ। ਠੀਕ ਆ ਤੇ ਧੰਨਵਾਦ ਦਰਸ਼ਕੋ। ਇਹ ਸੀ ਮੇਲੇ ਦਾ ਰੰਗ, ਤੁਸੀਂ ਦੇਖ ਸਕਦੇ ਹੋ ਛੋਟੀ ਜੀ ਵੀਡੀਓ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੇ ਕਿਉਂ ਬਾਈ ਜੀ। ਬਿਲਕੁਲ ਬਿਲਕੁਲ। ਧੰਨਵਾਦ ਮਿਹਰਬਾਨੀ।